हेलो माय डियर स्टूडेंट्स ऑफ 8th क्लास साइंस दी पास दी तैयारी असी तुहानू करा रहे हैं जी। बहुत इंपॉर्टेंट है बेटा पास दी प्रेपरेशन, इन्नी मेहनत तुहाडे टीचर्स कर रहे हैं। होप कि तुहानू भी तुसी भी साडा साथ दोगे ते काफ़ी कुछ साडे दे नाल समझोगे बेटा। अज जिहड़ा चैप्टर मैं तुहाडे नाल 8th क्लास का डिस्कस करन जा रही हाँ वह है फोर्स एंड प्रैशर, जिन्हों कहिंदे हैं बल अते दाब। काफ़ी ये पास के जोड़े क्वेश्चन है थोड़े जे कन्फ्यूजिंग है, पर अगर तुहानू कंसैप्ट आता है ना, यानी कि अगर तुसी लैसन नू थोरो एक बारी वॉच किया, एक बारी स्टडी की है, एक एक लाइन नू पढ़िया है, तो मैनू नहीं लगता कि तुहानू कोई प्रॉब्लम आएगी। सो डियर स्टूडेंट्स, लेट अस स्टार्ट विद द क्वेश्चन विच आर प्रेजेंट ऑन द पंजाब एडूकेयर ऐप। बार बार कह रहे हैं जी, पंजाब एडूकेयर ऐप एजुकेशन डिपार्टमेंट वालों बहुत वड्डा उपराला तुहाडे लई, जिन्हों आपां कहांगे एक बस्ता, एक बैग जिहदे विच सारा मटीरियल तुहाडे को अवेलेबल है। तुहाडे को टीचर स्टूडेंट्स स्टेशन इज़ देयर, तुहाडे को पास का मटीरियल इज़ देयर, लर्निंग आउटकम्स आर देयर। सो बेटा आओ जी करदे आं उत्थों ही लैके ए मटीरियल दी प्रैपरेशन। तो जमात 8वीं पढ़ो पंजाब पढ़ाओ पंजाब च अध्याय 11 बल अते दाब, जिन्हों आपां कहने आ फोर्स एंड प्रैशर। की कहने आ जी? फोर्स एंड प्रैशर। बेटा जी जदों लैसन नू तुसी पढ़ते हो ना, तो सब तो पहले जो हैडिंग दे विच चीज़ा है ना, उन्हां दी डेफिनेशन चंगी तरह याद करो, क्योंकि उन्हां दी डेफिनेशन चो जिहड़ा क्वेश्चन आंदी है वह बहुत सारी संभावना है। चलो जी डिस्कस करते हैं। पहला करते हैं जी, बल एक धक्का जा खिच है जो वस्तु की डैश बदलन विच सहायक होंदा है। फोर्स इज अ पुश और पुल, डेफिनेशन है जी फोर्स की, पुश और पुल विच हेल्प्स द चेंजिंग ऑफ एन ऑब्जेक्ट। की चेंज करता है? स्थिति। हाँ जी बिल्कुल, जो भी कोई धक्का देता है तो तुहाडी स्थिति चेंज होंदी है, दिशा भी चेंज हो जाती है, तो आकार भी चेंज हो जाता है, ठीक है ना, फोर्स दे नाल। तो इहदा मतलब कि जिहड़े फोर्स है, चुकना, खोलना, बंद करना, ठोकर मारना, हिट करना, सट मारना, धक्का देना, खिचना, सारियां क्रियावां जिहड़ियां है वह फोर्स ही हन। मतलब हरेक काम विच कोई ना कोई परिवर्तन आंदा है, चाहे वह स्थिति दे विच होवे, चाहे वह दिशा दे होवे, चाहे वह आकार च होवे। तो इहदा मतलब इहदा आंसर की आ गया? सारे, यानी पोजिशन डायरेक्शन शेप, यानी ऑल, ऑल इज़ द करैक्ट ऑप्शन। प्रति इकाई खेत्रफल ते लगाया गया बल डैश कहांदा है। फोर्स एक्टिंग पर यूनिट एरिया। बेटा जी आ जिहड़ा लैसन का नाम है ना, इहदे च इहदी जिहड़ी डेफिनेशन है वह छुपी हुई है। प्रति इकाई खेत्रफल ते लगाया गया बल की कहांदा है जी? दाब कहांदा है। की कहांदा है जी? प्रैशर। ठीक है जी, इनू मैथमेटिकल फॉर्म्स थोड़ा आप जे लिखिए तो किदा लिखते हैं जी? आप दाब कि बराबर होंगे जी? दाब बराबर होंगे बल बटा खेत्रफल, बल बटा खेत्रफल, दाब जिहड़ा बराबर होंगे है बल बटा खेत्रफल। तो ठीक है जी, चलो जी थर्ड क्वेश्चन की है। चित्र विच दर्शाए अनुसार किस बिंदु ते दाब दा मान सब तो ज़्यादा हुंदा है? इधर भी चित्र इंग्लिश है तो आप ऑप्शनस इतने ए बी सी डी कर लेने, ठीक है जी, जे पंजाबी हुंदियां तां उन्हां नूं तुसीं देख लेना सी। इन द ज्वाइनिंग फिंगर एट विच पॉइंट इज़ द मैक्सिमम प्रैशर। बेटा जी ये तुहाडा एक्सपैरीमेंट भी है इस चैप्टर च कि पॉइंट ए बी सी डी, तुसी देखोगे कि जिहड़ा पॉइंट डी है वह सब तो नीचे है ना, एक्टिविटी भी है। हुण जे सब तो नीचे है तो देखो जी इहदे वल्लों जिहड़ी आ पानी की जिहड़ी है वह सब तो दूर जा रही है, दिख रहा ना तुहानू की क्या उन्होंने चित्र विच दर्शाए अनुसार किस बिंदु ते दाब दा मान सब तो ज़्यादा होएगा। तो तुहानू पता है जी जिहड़ा सब तो नीचे है, यानी डी पॉइंट सब तो नीचे है, इहदा मतलब इत्थे दाब दा जिहड़ा मान है वह सब तो ज़्यादा होएगा। इहदा मतलब एट पॉइंट सी, इन द ज्वाइनिंग फिंगर एट विच पॉइंट द प्रैशर इज मैक्सिमम, केड़े प्रैशर मैक्सिमम है, देखो जी सब तो दूर कितने जा रही है डी दी, एट डी। ठीक है जी, चौथा पॉइंट की है, किसी वस्तु उत्ते एक ही दिशा विच लगाए गए बल जाते हैं। फोर्स एक्टिंग इन द सेम डायरेक्शन ऑन द ऑब्जेक्ट। बेटा जी इको ही पासे तुसी फोर्स लगाई जा रहे हो किसी ऑब्जेक्ट दे विच, ते फोर्स की होएगा, बल की होएगा जी? बल एड हो जाएगा, जमा हो जाएगा जी, सम हो जाएगा। इहदा मतलब कित्थे ऑप्शन है? घट, वंडे, जोड़, इन्हां विचों कोई नहीं, डिमिनिश, डिवाइडेड, एडेड, नन, एडेड जी, जुड़ जाएगी। ठीक है जी, जुड़ जाएगी फोर्स, जदों इको सेम डायरेक्शन ते तुसी एक ऑब्जेक्ट लाओगे तो फोर्स की हो जाएगी? जुड़ जाएगी। ठीक है डियर स्टूडेंट्स, चलो जी अगे गल करते हैं।
ਕਿਸੇ ਗਤੀਸ਼ੀਲ ਵਸਤੂ ਤੇ ਲਗਾਇਆ ਗਿਆ ਬਲ ਗਤੀ ਦੀ ਦਿਸ਼ਾ ਵਿੱਚ ਹੋਵੇ ਤਾਂ ਵਸਤੂ ਦੀ ਚਾਲ ਵਟ ਹੈਪਨਸ ਟੂ ਦ ਸਪੀਡ ਆਫ ਆਬਜੈਕਟ ਧਿਆਨ ਨਾਲ ਦੇਖਿਓ ਸਪੀਡ ਪੁੱਛਿਆ ਜੀ ਚਾਲ ਪੁੱਛੀ ਹੈ ਇਫ ਅਪਲਾਈਡ ਫੋਰਸ ਐਕਟ ਇਨ ਦ ਡਾਇਰੈਕਸ਼ਨ ਆਫ ਮੋਸ਼ਨ ਆਫ ਦ ਆਬਜੈਕਟ ਕਿ ਜਿੱਧਰ ਡਾਇਰੈਕਸ਼ਨ ਆਫ ਮੋਸ਼ਨ ਹੈ ਉੱਧਰ ਲਗਾਈ ਜਾ ਰਹੀ ਹੈ ਇਹ ਵਰਡ ਵੀ ਇੰਪੋਰਟੈਂਟ ਹੈ ਬੇਟਾ ਕਿ ਉਸੇ ਡਾਇਰੈਕਸ਼ਨ 'ਚ ਆਪਾਂ ਮਤਲਬ ਫੋਰਸ ਜਿਹੜੀ ਹੈ ਲਗਾ ਰਹੇ ਹਾਂ ਇਨ ਦ ਮੋਸ਼ਨ ਆਫ ਆਬਜੈਕਟ ਇਹਦੇ ਨਾਲ ਜਿਹੜੀ ਤੁਹਾਡੀ ਵਸਤੂ ਹੈ ਉਹ ਕੀ ਹੋਏਗਾ ਸਪੀਡ ਆਫ ਆਬਜੈਕਟ ਕੀ ਹੋਏਗੀ ਵੱਧ ਜਾਏਗੀ ਇਨਕਰੀਜ਼ ਹੋ ਜਾਏਗੀ ਜਦੋਂ ਤੁਸੀਂ ਖੜ੍ਹੇ ਹੋ ਤਾਂ ਤੁਹਾਨੂੰ ਮਤਲਬ ਤੁਸੀਂ ਤੁਹਾਨੂੰ ਕੋਈ ਧੱਕਾ ਲਾ ਰਿਹਾ ਹੋਰ ਫੋਰਸ ਨਾਲ ਲਾ ਦੇ ਤਾਂ ਓਬਵੀਅਸ ਹੈ ਤੁਹਾਡੀ ਸਪੀਡ ਜਿਹੜੀ ਹੈ ਇਨਕਰੀਜ਼ ਹੋ ਜਾਏਗੀ ਕਿਸੇ ਗਤੀਸ਼ੀਲ ਵਸਤੂ 'ਤੇ ਲਗਾਇਆ ਗਿਆ ਬਲ ਗਤੀ ਦੀ ਦਿਸ਼ਾ ਦੇ ਉਲਟ ਹੋਵੇ ਜਾਂ ਤਾਂ ਵਸਤੂ ਦੀ ਚਾਲ ਵਟ ਹੈਪਨ ਟੂ ਦ ਸਪੀਡ ਆਫ ਐਨ ਓਬਜੈਕਟ ਇਫ ਅਪਲਾਈਡ ਫੋਰਸ ਐਕਟ ਇਨ ਦ ਡਾਇਰੈਕਸ਼ਨ ਓਪੋਜ਼ਿਟ ਟੂ ਦ ਡਾਇਰੈਕਸ਼ਨ ਆਫ ਮੋਸ਼ਨ ਹੁਣ ਕੀ ਗੱਲ ਆ ਗਈ ਕਿ ਜੀ ਕਿਸੇ ਗਤੀਸ਼ੀਲ ਵਸਤੂ ਹੁਣ ਮੰਨ ਲਓ ਕਿ ਤੁਸੀਂ ਇਸ ਡਾਇਰੈਕਸ਼ਨ 'ਚ ਚੱਲ ਰਹੇ ਹੋ ਤਾਂ ਜਿਹੜਾ ਬਲ ਲੱਗ ਰਿਹਾ ਉਹ ਓਪੋਜ਼ਿਟ ਡਾਇਰੈਕਸ਼ਨ 'ਚ ਹਵਾ ਕਹਿ ਲਓ ਕਿ ਓਪੋਜ਼ਿਟ ਡਾਇਰੈਕਸ਼ਨ 'ਚ ਚੱਲ ਰਹੀ ਹੈ ਤਾਂ ਫਿਰ ਉਸ ਟਾਈਮ 'ਤੇ ਕੀ ਹੋਏਗਾ ਉਸ ਟਾਈਮ 'ਤੇ ਜਿਹੜੀ ਤੁਹਾਡੀ ਚਾਲ ਹੈ ਉਹ ਕੀ ਹੋ ਜਾਏਗੀ ਘੱਟ ਜਾਏਗੀ ਡਿਕਰੀਜ਼ ਹੋ ਜਾਏਗੀ ਬੇਟਾ ਜੀ ਇੱਦਾਂ ਦੇ ਕੁਐਸਚਨ ਆਉਣੇ ਆ ਕ੍ਰਿਟੀਕਲ ਥਿੰਕਿੰਗ ਵਾਲੇ ਠੀਕ ਹੈ ਨਾ ਇਹ ਤੁਹਾਨੂੰ ਜਿਹੜੇ ਹੈ ਮਤਲਬ ਦੱਸਣਾ ਪੈਣਾ ਹੈ ਤੁਹਾਨੂੰ ਸੋਚਣਾ ਪੈਣਾ ਹੈ ਜੇ ਤੁਸੀਂ ਲੈਸਨ ਨੂੰ ਥੋਰੋ ਪੜ੍ਹਿਆ ਤਾਂ ਫਿਰ ਹੀ ਕੁਐਸਚਨ ਸੋਲਵ ਹੋਣਗੇ ਠੀਕ ਹੈ ਜੀ ਸੱਤਵਾਂ ਬੈਕ ਐਕਸਰਸਾਈਜ਼ ਨੂੰ ਛੱਡ ਦਿਓ ਪਾਸਟ ਬੈਕ ਐਕਸਰਸਾਈਜ਼ ਦੇ ਵੀ ਕੁਐਸਚਨ ਤੁਹਾਨੂੰ ਇੱਕ ਫੋਰਮ 'ਚ ਆਉਣਗੇ ਠੀਕ ਹੈ ਜੀ ਵਿਰਾਮ ਅਵਸਥਾ ਵਿੱਚ ਪਈ ਵਸਤੂ ਦੀ ਚਾਲ ਕੀ ਹੋਵੇਗੀ ਇਹ ਕੁਐਸਚਨ ਬਹੁਤ ਜ਼ਿਆਦਾ ਆਉਂਦਾ ਹੈ ਵਟ ਵਿਲ ਬੀ ਦ ਸਪੀਡ ਆਫ ਓਬਜੈਕਟ ਇਫ ਇਟ ਐਟ ਰੈਸਟ ਕੋਈ ਵਸਤੂ ਜੀ ਰੈਸਟ 'ਤੇ ਪਈ ਹੈ ਕੋਈ ਗਤੀ ਨਹੀਂ ਕਰ ਰਹੀ ਤਾਂ ਉਹਦੀ ਸਪੀਡ ਕੀ ਹੋਏਗੀ ਓਬਵੀਅਸ ਹੈ ਉਹਦੀ ਸਪੀਡ ਸਿਫਰ ਹੋਏਗੀ ਜ਼ੀਰੋ ਹੋਏਗੀ ਠੀਕ ਹੈ ਜੀ 8 ਕੁਐਸਚਨ ਕੀ ਹੈ ਪਾਣੀ ਦੀ ਬਾਲਟੀ ਨੂੰ ਚੁੱਕਣ ਸਮੇਂ ਕਿਹੜਾ ਬਲ ਕਿਰਿਆ ਕਰਦਾ ਹੈ ਵਿੱਚ ਫੋਰਸ ਔਰ ਫੋਰਸਿਸ ਦੋਨੋਂ ਚੀਜ਼ਾਂ ਕਹੀਆਂ ਜੀ ਵਿੱਚ ਫੋਰਸ ਔਰ ਫੋਰਸਿਸ ਐਕਟ ਵਾਈਲ ਹੋਲਡਿੰਗ ਅ ਜਿਹੜੀ ਬਕਟ ਹੈ ਉਹਨੂੰ ਆਪਾਂ ਜਦੋਂ ਹੋਲਡ ਕਰਦੇ ਹਾਂ ਤਾਂ ਕਿਹੜੀ ਜਿਹੜੀ ਫੋਰਸ ਹੈ ਉਹ ਐਕਟ ਕਰੇਗੀ ਬੇਟਾ ਜੀ ਦੇਖੋ ਜਿਹੜੀ ਪੇਸ਼ੀ ਬਲ ਹੈ ਯਾਨੀ ਮਸਕੂਲਰ ਫੋਰਸ ਹੈ ਉਹ ਉਹਨੂੰ ਐਕਟ ਕਰੇਗੀ ਜਦੋਂ ਤੁਸੀਂ ਬਕਟ ਨੂੰ ਉੱਪਰ ਖਿੱਚੋਗੇ ਹੈ ਨਾ ਬਕਟ ਨੂੰ ਤੁਸੀਂ ਕੀ ਕਰੋਗੇ ਉੱਪਰ ਖਿੱਚੋਗੇ ਠੀਕ ਹੈ ਪਰ ਜਿਹੜੀ ਗ੍ਰੈਵੀਟੇਸ਼ਨਲ ਫੋਰਸ ਹੈ ਯਾਨੀ ਗੁਰਤਾਕਰਸ਼ਕ ਬਲ ਹੈ ਉਹ ਥੱਲੇ ਨੂੰ ਐਕਟ ਕਰੇਗਾ ਇਹਦਾ ਮਤਲਬ ਮੈਗਨੈਟਿਕ ਫੋਰਸ ਦਾ ਤਾਂ ਇਹ 'ਚ ਕੋਈ ਕੰਮ ਨਹੀਂ ਇਹਦਾ ਮਤਲਬ ਦੋਨਾਂ ਦਾ ਕੰਮ ਹੈ ਗ੍ਰੈਵੀਟੇਸ਼ਨਲ ਅਤੇ ਮਸਕੂਲਰ ਫੋਰਸ ਦਾ ਯਾਨੀ ਗੁਰਤਾਕਰਸ਼ਕ ਬਲ ਦਾ ਅਤੇ ਪੇਸ਼ੀ ਬਲ ਦਾ ਇਹਦਾ ਮਤਲਬ ਸਾਡੀ ਆਪਸ਼ਨ ਕਿਹੜੀ ਠੀਕ ਹੋਗੀ ਬੋਥ ਬੀ ਐਂਡ ਸੀ ਠੀਕ ਹੈ ਬੇਟਾ ਅਸੀਂ ਵੀ ਬੀਇੰਗ ਅ ਟੀਚਰਸ ਵੀ ਅਸੀਂ ਵੀ ਕਈ ਕੁਐਸਚਨਸ 'ਤੇ ਕਨਫਿਊਜ਼ ਹੋ ਜਾਂਦੇ ਹਾਂ ਡੀਅਰ ਸਟੂਡੈਂਟਸ ਤਾਂ ਤੁਹਾਨੂੰ ਵੀ ਇਹ ਕੁਐਸਚਨ ਸੋਚ ਕੇ ਹੀ ਕਰਨੇ ਪੈਣਗੇ 9th ਕੁਐਸਚਨ ਹੈ ਪੰਜਾਬੀ ਮੀਡੀਅਮ 'ਚ ਕੁਐਸਚਨ ਪ੍ਰੋਪਰ ਨਹੀਂ ਦਿੱਤਾ ਹੋਇਆ ਸੀ ਵਾਈ ਆ ਬਾਲ ਰੋਲਿੰਗ ਔਨ ਦਾ ਫਲੋਰ ਸੋ ਸਟੋਪਸ ਆਫਟਰ ਸਮ ਟਾਈਮ ਕਿ ਕੋਈ ਬਾਲ ਹੈ ਜਿਹੜੀ ਸਿੰਪਲ ਗੇਂਦ ਹੈ ਉਹ ਕਿਸੇ ਸਰਫਸ 'ਤੇ ਰੋਲ ਕਰ ਰਹੀ ਹੈ ਤਾਂ ਥੋੜ੍ਹੀ ਦੇਰ ਬਾਅਦ ਜਿੱਦਾਂ ਥੋੜ੍ਹੀ ਦੇਰ ਬਾਅਦ ਰੁਕ ਜਾਂਦੀ ਹੈ ਕਿਉਂ ਇੱਦਾਂ ਹੁੰਦਾ ਬੇਟਾ ਜੀ ਬਾਲ ਬਿਕਮ ਲਾਈਟ ਨਹੀਂ ਜੀ ਡਿਊ ਟੂ ਫ੍ਰਿਕਸ਼ਨ ਬਾਲ ਬਿਕਮ ਹੈਵੀ ਡਿਊ ਟੂ ਗ੍ਰੈਵੀਟੇਸ਼ਨਲ ਫੋਰਸ ਗੇਂਦ ਹਲਕੀ ਹੋਣ ਕਾਰਨ ਗੇਂਦ ਭਾਰੀ ਹੋਣ ਕਾਰਨ ਰਗੜ ਬਲ ਕਾਰਨ ਗੁਰਤਾਕਰਸ਼ਕ ਬਲ ਕਾਰਨ ਗ੍ਰੈਵੀਟੇਸ਼ਨਲ ਫੋਰਸ ਕਰਕੇ ਤਾਂ ਬੇਟਾ ਜੀ ਡਿਊ ਟੂ ਫ੍ਰਿਕਸ਼ਨ ਰਗੜ ਬਲ ਕਰਕੇ ਬਾਲ ਜਿਹੜੀ ਹੈ ਉਹ ਰੁਕ ਜਾਂਦੀ ਹੈ ਇੱਕ ਛੜ ਚੁੰਬਕ ਦਾ ਉੱਤਰੀ ਧਰੁਵ ਦੂਜੇ ਛੜ ਚੁੰਬਕ ਦੇ ਉੱਤਰੀ ਧਰੁਵ ਨੂੰ ਆਕਰਸ਼ਿਤ ਕਰਦਾ ਹੈ ਇਹ ਡੈਸ਼ ਬਲ ਦੀ ਉਦਾਹਰਨ ਹੈ ਨੌਰਥ ਪੋਲ ਆਫ ਬਾਰ ਮੈਗਨੇਟ ਰਿਪੈਲਸ ਦਾ ਨੌਰਥ ਪੋਲ ਆਫ ਅਨਦਰ ਬਾਰ ਮੈਗਨੇਟ ਦਾ ਫੋਰਸ ਐਕਟਿੰਗ ਔਨ ਬੇਟਾ ਜੀ ਇੱਕ ਗੱਲ ਯਾਦ ਰੱਖਿਓ ਜਿੱਦਾਂ ਹੁਣ ਆ ਮੰਨ ਲਓ ਸਾਡੀ ਛੜ ਚੁੰਬਕ ਹੈ ਛੜ ਚੁੰਬਕ ਹੀ ਉਹਨਾਂ ਨੇ ਕਿਹਾ ਜੀ ਇੱਕ ਨੌਰਥ ਪੋਲ ਹੈ ਇੱਕ ਸਾਊਥ ਪੋਲ ਹੈ ਸੇਮ ਆਪਾਂ ਸੇਮ ਪਾਸੇ ਰੱਖਤੇ ਜਿੱਦਾਂ ਨੌਰਥ ਪੋਲ ਸੇਮ ਪਾਸੇ ਰੱਖਤੇ ਤਾਂ ਇਹਨਾਂ ਨੇ ਕੀ ਕਰਨਾ ਜੀ ਇੱਕ ਦੂਜੇ ਨੂੰ ਕੀ ਕਰਨਾ ਰਿਪੈਲ ਰਿਪੈਲ ਯਾਨੀ ਆਕਰਸ਼ਿਤ ਹੁਣ ਇਹ ਕਿਹੜੇ ਇੱਕ ਫੋਰਸ ਤਾਂ ਲੱਗ ਰਹੀ ਹੈ ਪਰ ਇੱਕ ਦੂਜੇ ਨੂੰ ਟੱਚ ਨਹੀਂ ਕਰ ਰਹੀਆਂ ਅਤੇ ਇਹਦਾ ਮਤਲਬ ਕਿਹੜੀ ਫੋਰਸ ਹੋਈ ਜਦੋਂ ਟੱਚ ਹੀ ਨਹੀਂ ਕਰਾਂਗੇ ਤਾਂ ਉਹ ਫੋਰਸ ਕਿੱਦਾਂ ਦੀ ਹੋਈ ਅਸੰਪਰਕ ਬਲ ਸੰਪਰਕ ਬਲ ਗੁਰਤਾਕਰਸ਼ਕ ਬਲ ਕਿ ਪੇਸ਼ੀ ਬਲ ਨੋਨ ਕੰਟੈਕਟ ਫੋਰਸ ਕੰਟੈਕਟ ਫੋਰਸ ਗ੍ਰੈਵੀਟੇਸ਼ਨਲ ਫੋਰਸ ਕਿ ਮਸਕੂਲਰ ਫੋਰਸ ਤਾਂ ਬੇਟਾ ਜੀ ਅਸੰਪਰਕ ਬਲ ਨੋਨ ਕੰਟੈਕਟ ਫੋਰਸ ਕਿ ਉਹਨਾਂ ਨੇ ਇੱਕ ਦੂਜੇ ਨੂੰ ਟੱਚ ਹੀ ਨਹੀਂ ਕੀਤਾ ਅਤੇ ਇੱਕ ਫੋਰਸ ਫਿਰ ਵੀ ਐਕਟ ਹੋਈ ਹੈ ਉਹਨੂੰ ਆਪਾਂ ਕੀ ਕਹਿੰਦੇ ਹਾਂ ਨੋਨ ਕੰਟੈਕਟ ਫੋਰਸ 11th ਇੱਕ ਚਾਰਜਿਤ ਵਸਤੂ ਦੁਆਰਾ ਦੂਜੀ ਚਾਰਜਿਤ ਜਾਂ ਅਨਚਾਰਜਿਤ ਵਸਤੂ ਉੱਤੇ ਲਗਾਇਆ ਗਿਆ ਬਲ ਕੀ ਅਖਵਾਉਂਦਾ ਹੈ ਦ ਫੋਰਸ ਐਗਜ਼ਰਟਿਡ ਬਾਈ ਚਾਰਜ ਬਾਡੀ ਔਨ ਅਨਦਰ ਚਾਰਜ ਔਰ ਅਨਚਾਰਜ ਬਾਡੀ ਇਜ਼ ਕਾਲਡ ਬੇਟਾ ਜੀ ਇੱਥੇ ਆਪਾਂ ਬੜੀ ਵਧੀਆ ਐਗਜ਼ਾਮਪਲ ਕਹਿੰਦੇ ਹਾਂ ਕਿ ਕੰਘੀ ਲਓ ਜੀ
ਕੰਘੀ ਨੂੰ ਚੰਗੀ ਤਰ੍ਹਾਂ ਕੀ ਕਰੋ ਜੀ, ਕੰਘੀ ਨਾਲ ਚੰਗੀ ਤਰ੍ਹਾਂ ਜਿਹੜਾ ਸਿਰ ਹੈ ਸਿਰ ਤੇ ਵਾਲਾਂ ਦੇ ਨਾਲ ਉਹਨੂੰ ਕਰੋ ਤੇ ਉਹਨੂੰ ਚਾਰਜ ਕਰ ਦਿਓ, ਤੇ ਉਹਦੇ ਵੱਲ ਜਿਹੜੇ ਟੁਕੜੇ ਹੈ ਕਾਗਜ਼ ਦੇ ਉਹ ਕੀ ਹੋ ਜਾਣਗੇ, ਅਟਰੈਕਟ ਹੋ ਜਾਣਗੇ, ਹੈ ਨਾ, ਤੇ ਇਹ ਆ ਕਾਗਜ਼ ਦੇ ਟੁਕੜੇ ਉਹਦੇ ਵੱਲ ਅਟਰੈਕਟ ਹੋ ਜਾਣਗੇ, ਤੇ ਕਿਹੜੀ ਫੋਰਸ ਹੈ ਜੀ, ਚੁੰਬਕੀ ਨਹੀਂ ਜੀ, ਗੁਰਤਾ ਵੀ ਬਲ ਨਹੀਂ ਜੀ, ਪੇਸ਼ੀ ਬਲ ਵੀ ਨਹੀਂ ਹੈ, ਤੇ ਕੀ ਹੈ ਸਥਿਰ ਬਿਜਲੀ ਬਲ, ਕੀ ਹੈ ਜੀ, ਇਲੈਕਟ੍ਰੋਸਟੈਟਿਕ ਫੋਰਸ, ਠੀਕ ਹੈ। ਚਲੋ ਜੀ ਅਗਲਾ ਕੁਐਸਚਨ ਕੀ ਹੈ 12th, ਹੱਥ ਵਿੱਚ ਫੜੇ ਸਿੱਕੇ ਨੂੰ ਛੱਡਣ ਤੇ ਇਹ ਧਰਤੀ ਵੱਲ ਡਿੱਗਣਾ ਸ਼ੁਰੂ ਕਰ ਦਿੰਦਾ ਹੈ, ਸਿੱਕੇ ਉੱਤੇ ਲੱਗ ਰਹੇ ਬਲ ਨੂੰ ਕੀ ਕਹਿੰਦੇ ਨੇ। ਅ ਕੁਆਇਨ ਵੈਨ ਲੈਫਟ ਫਰੋਮ ਸਰਟਨ ਹਾਈਟ ਸਟਾਰਟ ਮੂਵਿੰਗ ਟੂਵਰਡਸ ਦਾ ਅਰਥ ਅੰਡਰ ਦਾ ਇਨਫਲੂਐਂਸ। ਕੋਈ ਕੁਆਇਨ ਹੈ ਜੀ, ਤੁਸੀਂ ਫੜਿਆ, ਤੁਸੀਂ ਉਹਨੂੰ ਛੱਡ ਦਿੱਤਾ ਅਰਥ ਦੇ ਇਨਫਲੂਐਂਸ ਦੇ ਅੰਡਰ, ਤੇ ਉਹ ਥੱਲੇ ਡਿੱਗ ਗਿਆ, ਹਵਾ 'ਚ ਤਾਂ ਨਹੀਂ ਲਟਕਿਆ ਗਿਆ, ਕਿਹੜੀ ਫੋਰਸ ਹੈ ਧਰਤੀ ਕੋ, ਕਿਹੜਾ ਬਲ ਹੈ ਜਿਹਨੇ ਉਹਨੂੰ ਆਪਣੇ ਵੱਲ ਖਿੱਚ ਲਿਆ ਜੀ, ਗੁਰਤਵੀ ਬਲ ਹੈ ਧਰਤੀ 'ਚ, ਕਿਹੜੀ ਫੋਰਸ ਹੈ, ਗ੍ਰੈਵੀਟੇਸ਼ਨਲ ਫੋਰਸ ਹੈ ਜੀ। ਬਾਰ ਬਾਰ ਬੇਟਾ ਤੁਹਾਨੂੰ ਆਪਾਂ ਦੱਸਦੇ ਹਾਂ ਕਿ ਧਰਤੀ ਵੱਲ ਜਿਹੜੀ ਹਰ ਚੀਜ਼ ਖਿੱਚੀ ਜਾਂਦੀ ਹੈ ਇਹ ਕਿਹੜੀ ਸੀ, ਕਿਹੜੀ ਫੋਰਸ ਹੈ, ਗੁਰਤਵੀ ਬਲ ਯਾਨੀ ਕਿ ਗ੍ਰੈਵੀਟੇਸ਼ਨਲ ਫੋਰਸ, ਠੀਕ ਹੈ ਜੀ। 13th ਕੁਐਸਚਨ ਹੈ, ਕੂਲੀ ਭਾਰੀ ਸਮਾਨ ਚੁੱਕਣ ਸਮੇਂ ਆਪਣੇ ਸਿਰ ਉੱਤੇ ਕੱਪੜਾ ਗੋਲ ਲਪੇਟ ਉਹਨੂੰ ਕਿਉਂ ਰੱਖਦੇ ਹਨ। ਅ ਪੋਰਟਰ ਕੈਰਿੰਗ ਅ ਹੈਵੀ ਲਗੇਜ ਔਨ ਹਿਜ਼ ਹੈਡ ਆਲਵੇਜ਼ ਕੀਪ ਅ ਰਾਊਂਡ ਰੈਪ ਆਫ ਕਲੋਥ ਔਨ ਹਿਜ਼ ਹੈਡ, ਵਾਈ, ਕਿਉਂ ਰੱਖਦਾ ਹੈ ਕੂਲੀ। ਤੁਸੀਂ ਦੇਖਿਆ ਹੋਏਗਾ ਕਿ ਤੁਹਾਡਾ ਜਦੋਂ ਆਪਾਂ ਰੇਲਵੇ ਸਟੇਸ਼ਨ 'ਤੇ ਕੂਲੀ ਹੁੰਦੇ ਨੇ ਉਹ ਭਾਰ ਚੱਕਣ ਤੋਂ ਪਹਿਲੇ ਸਿਰ ਦੇ ਵਿੱਚ ਇੱਕ ਨਾ ਗੋਲਾ ਜਿਹਾ ਬਣਾ ਕੇ ਰੱਖ ਲੈਂਦੇ ਹੈ, ਕਿਉਂ ਰੱਖਦੇ ਉਹ ਗੋਲਾ ਜਿਹਾ ਬਣਾ ਕੇ ਬੇਟਾ ਜੀ, ਕਿਉਂ ਰੱਖਦੇ ਇਸ ਕਿਉਂ ਰੱਖਦੇ ਹੈ, ਤੁਹਾਨੂੰ ਕੀ ਲੱਗਦਾ ਹੈ ਕੀ ਹੁੰਦਾ, ਤੁਹਾਨੂੰ ਕੀ ਲੱਗਦਾ ਹੈ ਗੋਲਾ ਬਣਾਉਣ ਨਾਲ ਕੀ ਹੋਏਗਾ, ਜਿੱਦਾਂ ਸਿਰ ਤਾਂ ਛੋਟਾ ਜਦੋਂ ਉਹ ਗੋਲਾ ਬਣਾ ਕੇ ਰੱਖਿਆ ਤਾਂ ਕੀ ਵੱਡਾ ਹੋ ਗਿਆ, ਖੇਤਰਫਲ, ਦਬਾਅ ਕਿਤੇ ਬਰਾਬਰ ਹੁੰਦਾ ਜੀ, ਬਲ ਬਟਾ ਖੇਤਰਫਲ, ਹੈ ਨਾ। ਹੁਣ ਖੇਤਰਫਲ ਵੱਡਾ ਹੋ ਗਿਆ, ਖੇਤਰਫਲ ਵੱਡਾ ਹੋ ਗਿਆ ਤੇ ਦਬਾਅ ਕੀ ਹੋ ਗਿਆ, ਘੱਟ ਗਿਆ, ਇਸ ਤਰ੍ਹਾਂ ਕਰਨ ਨਾਲ ਵਸਤੂ ਦਾ ਭਾਰ ਘੱਟ ਜਾਂਦਾ, ਇਟ ਡਿਕਰੀਜ਼ਸ ਦਾ ਵੇਟ ਆਫ ਲਗੇਜ, ਚੋਟ ਤੋਂ ਬਚਣ ਲਈ ਟੂ ਪ੍ਰੋਟੈਕਟ ਫਰੋਮ ਇੰਜਰੀ, ਸਿਰ ਤੇ ਸਮਾਨ ਦਾ ਸੰਪਰਕ ਖੇਤਰ ਵਧਾਉਣ ਲਈ, ਟੂ ਇਨਕਰੀਜ਼ ਦਾ ਏਰੀਆ ਆਫ ਕੰਟੈਕਟ ਬਿਟਵੀਨ ਹਿਜ਼ ਹੈਡ ਐਂਡ ਲਗੇਜ, ਦੂਸਰਿਆਂ ਨੂੰ ਦਿਖਾਉਣ ਲਈ, ਟੂ ਸ਼ੋ ਅਦਰ ਪੀਪਲ। ਤਾਂ ਕੀ ਹੋਇਆ ਜੀ, ਖੇਤਰਫਲ ਵੱਧ ਗਿਆ, ਦਬਾਅ ਕੀ ਹੈ ਜੀ, ਘੱਟ ਗਿਆ, ਇਟ ਇਨਕਰੀਜ਼ ਦਾ ਏਰੀਆ ਆਫ ਕੰਟੈਕਟ ਬਿਟਵੀਨ ਹੈਡ ਐਂਡ ਦਾ ਲਗੇਜ, ਠੀਕ ਹੈ ਜੀ ਡੀਅਰ ਸਟੂਡੈਂਟਸ। ਚਲੋ ਜੀ, ਅੱਛਾ ਜੀ ਅੱਗੇ ਕੀ ਹੈ, ਅੱਗੇ ਤੁਹਾਡਾ ਕੀ ਹੈ ਜੀ, ਜਿਹੜਾ ਕੁਐਸਚਨ ਹੈ 14th, ਕਿਸੇ ਗੁਬਾਰੇ ਵਿੱਚ ਹਵਾ ਭਰਨ 'ਤੇ ਉਹ ਫੁੱਲ ਕਿਉਂ ਜਾਂਦਾ ਹੈ, ਵਟ ਮੇਕਸ ਅ ਬੈਲੂਨ ਸਟ੍ਰੈਚ ਐਸ ਇਟ ਇਜ਼ ਫਿਲਡ ਵਿਦ ਏਅਰ, ਕਿਉਂ ਭਰ ਜਾਂਦਾ ਜੀ, ਕਿਉਂ ਜਿੱਦਾਂ ਕਿਸੇ ਗੁਬਾਰੇ 'ਚ ਆਪਾਂ ਹਵਾ ਭਰਦੇ ਹਾਂ ਅਤੇ ਉਹ ਫੁੱਲ ਜਾਂਦਾ ਹੈ, ਕਿਉਂ ਫੁੱਲ ਜਾਂਦਾ ਜੀ, ਉਹ ਜਦੋਂ ਆਪਾਂ ਕਿਸੇ 'ਚ ਹਵਾ ਭਰਦੇ ਹਾਂ ਤੇ ਕਿਉਂਕਿ ਗੁਬਾਰੇ ਅੰਦਰ ਹਵਾ ਹਲਕੀ ਹੋ ਜਾਂਦੀ ਹੈ, ਏਅਰ ਬਿਕਮ ਲਾਈਟਰ ਇਨਸਾਈਡ ਦਾ ਬੈਲੂਨ, ਕਿਉਂਕਿ ਗੁਬਾਰੇ ਅੰਦਰ ਹਵਾ ਭਾਰੀ ਹੋ ਜਾਂਦੀ ਹੈ, ਏਅਰ ਬਿਕਮ ਹੈਵੀਅਰ ਇਨਸਾਈਡ ਦਾ ਬੈਲੂਨ, ਕਿਉਂਕਿ ਹਵਾ ਬਰਤਨ ਦੀਆਂ ਦੁਆਰਾਂ 'ਤੇ ਦਬਾਅ ਪਾਉਂਦੀ ਹੈ, ਗੈਸ ਐਗਜ਼ਰਟ ਪ੍ਰੈਸ਼ਰ ਔਨ ਦਾ ਵਾਲਸ ਆਫ ਕੰਟੇਨਰ, ਆਲ ਆਫ ਅਬਵ। ਧਿਆਨ ਨਾਲ ਦੇਖਿਓ ਜੀ, ਨਹੀਂ ਜੀ ਗੁਬਾਰੇ ਅੰਦਰ ਹਵਾ ਹਲਕੀ ਨਹੀਂ ਹੁੰਦੀ, ਗੁਬਾਰੇ ਅੰਦਰ ਹਵਾ ਭਾਰੀ ਨਹੀਂ ਹੁੰਦੀ, ਕਿਉਂਕਿ ਹਵਾ ਬਰਤਨ ਦੀਆਂ ਦੁਆਰਾਂ 'ਤੇ ਦਬਾਅ ਪਾਉਂਦੀ ਹੈ, ਗੈਸ ਐਗਜ਼ਰਟ ਪ੍ਰੈਸ਼ਰ ਔਨ ਦਾ ਵਾਲਸ ਆਫ ਦਾ ਕੰਟੇਨਰ, ਠੀਕ ਹੈ ਜੀ। 15th ਕੁਐਸਚਨ, ਸਾਡੇ ਆਲੇ ਦੁਆਲੇ ਦੇ ਵਾਯੂਮੰਡਲੀ ਦਾਬ ਕਾਰਨ ਅਸੀਂ ਫਿਸ ਕਿਉਂ ਨਹੀਂ ਜਾਂਦੇ, ਵਾਈ ਵੀ ਡੋਂਟ ਗੈਟ ਕਰਸ਼ਡ ਅੰਡਰ ਦਾ ਐਟਮੋਸਫੇਰਿਕ ਪ੍ਰੈਸ਼ਰ ਐਗਜ਼ਰਟਡ ਬਾਏ ਦਾ ਗੈਸਿਸ ਅਰਾਊਂਡ ਅਸ, ਕਿਉਂ ਨਹੀਂ ਆਪਾਂ ਫਿਸ ਜਾਂਦੇ ਜੀ, ਕਿਉਂ ਨਹੀਂ ਫਿਸ ਜਾਂਦੇ, ਸਿੱਧੀ ਜੀ ਗੱਲ ਹੈ, ਕਿਉਂ ਕਿਉਂ ਕਿਉਂ, ਕਿਉਂਕਿ ਜਿਹੜਾ ਅੰਦਰਲਾ ਬੇਟਾ ਸਾਡੇ ਦਾਬ ਹੈ ਸਰੀਰ ਦੇ, ਉਹ ਬਾਹਰਲੇ ਜਿਹੜਾ ਐਟਮੋਸਫੇਰਿਕ ਪ੍ਰੈਸ਼ਰ ਹੈ, ਬਾਹਰਲਾ ਜਿਹੜਾ ਦਾਬ ਹੈ ਉਸਦੇ ਕੀ ਹੈ, ਬਰਾਬਰ ਹੈ, ਉਸਦੇ ਕੀ ਹੈ, ਬਰਾਬਰ ਹੈ, ਕਿਉਂਕਿ ਸਾਡਾ ਸਰੀਰ ਹੱਡੀਆਂ ਦਾ ਬਣਿਆ ਹੁੰਦਾ, ਕਿਉਂਕਿ ਸਾਡੇ ਸਰੀਰ ਦਾ ਅੰਦਰਲਾ ਦਾਬ ਵਾਯੂਮੰਡਲੀ ਦਾਬ ਦੇ ਬਰਾਬਰ ਹੁੰਦਾ ਹੈ, ਬਿਕੋਜ਼ ਆਰ ਬੋਡੀ ਇਜ਼ ਮੇਡ ਅਪ ਆਫ ਬੋਨਸ, ਬਿਕੋਜ਼ ਆਫ ਪ੍ਰੈਸ਼ਰ ਇਨਸਾਈਡ ਅਵਰ ਬੋਡੀ ਈਕੁਅਲ ਟੂ ਐਟਮੋਸਫੇਰਿਕ ਪ੍ਰੈਸ਼ਰ, ਕਿਉਂਕਿ ਹਵਾ ਬਹੁਤ ਹਲਕੀ ਹੈ ਜੋ ਸਾਡੇ ਸਰੀਰ ਨੂੰ ਕੁਛ ਨਹੀਂ ਕਰ ਸਕਦੀ, ਉਪਰੋਕਤ ਸਾਰੇ, ਆਲ ਆਫ ਅਬਵ, ਕਿਉਂ ਬੇਟਾ, ਕਿਉਂਕਿ ਜਿਹੜਾ ਸਾਡੇ ਸਰੀਰ ਦੇ ਅੰਦਰਲਾ ਦਾਬ ਹੈ ਉਹ ਵਾਯੂਮੰਡਲੀ ਦਾਬ ਦੇ ਬਰਾਬਰ ਹੁੰਦਾ ਹੈ। 16th ਕੁਐਸਚਨ ਹੈ, ਘਰਾਂ ਵਿੱਚ ਪਾਣੀ ਦੀਆਂ ਟੈਂਕੀਆਂ ਨੂੰ ਛੱਤ ਉੱਪਰ ਉਚਾਈ 'ਤੇ ਕਿਉਂ ਰੱਖਿਆ ਜਾਂਦਾ ਹੈ, ਵਾਈ ਵਾਟਰ ਟੈਂਕਸ ਆਰ ਆਲਵੇਜ਼ ਕੈਪਟ ਔਨ ਦਾ ਟੋਪ ਆਫ ਬਿਲਡਿੰਗ, ਕਿਉਂਕਿ ਪਾਣੀ 'ਤੇ ਕਾਲਮ ਦੀ ਉਚਾਈ ਵੱਧ ਜਾਂਦੀ ਹੈ, ਠੀਕ ਹੈ ਜੀ, ਕਿਉਂਕਿ ਟੂਟੀਆਂ ਵਿੱਚ ਪਾਣੀ ਵੱਧ ਦਾਬ ਨਾਲ ਨਿਕਲਦਾ ਹੈ, ਕਿਉਂਕਿ ਪਾਣੀ ਦਾ ਦਾਬ ਪਾਣੀ ਦੀ ਕਾਲਮ ਦੀ ਉਚਾਈ ਦੇ ਸਿੱਧੇ ਅਨੁਪਾਤੀ ਹੁੰਦਾ ਹੈ, ਐਜ਼ ਇਟ ਇਨਕਰੀਜ਼ਸ ਦਾ ਹਾਈਟ ਆਫ ਦਾ ਵਾਟਰ ਕਾਲਮ, ਵਾਟਰ ਫਲੋਜ਼ ਫਰੋਮ ਦਾ ਟੈਪਸ ਵਿਦ ਗ੍ਰੇਟਰ ਪ੍ਰੈਸ਼ਰ, ਪ੍ਰੈਸ਼ਰ ਇਜ਼ ਡਾਇਰੈਕਟਲੀ ਪ੍ਰਪੋਰਸ਼ਨਲ ਟੂ ਦਾ ਹਾਈਟ ਆਫ ਲਿਕੁਇਡ ਕਾਲਮ, ਆਲ ਆਫ ਅਬਵ, ਮੇਰੇ ਹਿਸਾਬ ਨਾਲ ਸਾਰੇ ਬੇਟਾ, ਕਿਉਂ ਜੀ, ਕਿਉਂਕਿ ਜਿੱਦਾਂ ਜਿੱਦਾਂ ਤੁਹਾਨੂੰ ਪਤਾ ਕਿ ਪਾਣੀ 'ਚ ਦਾਬ ਜਿਹੜਾ ਹੈ ਪਾਣੀ ਦੀ ਕਾਲਮ ਦੀ ਉਚਾਈ 'ਤੇ ਸਿੱਧਾ ਅਨੁਪਾਤੀ ਹੁੰਦਾ ਹੈ, ਇਸ ਕਰਕੇ ਜਿਹੜੀ ਸਾਡੀ ਟੂਟੀਆਂ ਉਹ 'ਚ ਪਾਣੀ ਵੱਧ ਦਾਬ ਨਾਲ ਨਿਕਲਦਾ ਹੈ, ਇਸ ਕਰਕੇ ਪਾਣੀ ਦੀ ਜਿਹੜੀ ਕਾਲਮ ਦੀ ਉਚਾਈ ਹੈ ਉਹ ਵੱਧ ਹੁੰਦੀ ਹੈ, ਠੀਕ ਹੈ ਡੀਅਰ ਸਟੂਡੈਂਟਸ।
चलो जी अगे गल करते हैं तुहाडे को। अच्छा दीवारा दी नी चौड़ी क्यों रखी जाती है? दीवारा दे आधार ते लग रहे दाब नू वधाउण लई, दीवार दे आधार ते लग रहे दाब नू घट करन लई, दीवार नू सुंदर बनाउण लई, उपरोक्त विचों कोई नहीं। वाइड द बेस ऑफ द वॉल्स कैप्ट वाइड टू इनक्रीज द प्रैशर ऑन द बेस ऑफ वॉल, टू डिक्रीज द प्रैशर ऑन द बेस ऑफ वॉल, टू मेक द वॉल ब्यूटीफुल ऑल ऑफ अबव। बेटा जी एक गल मेरी इत्थे बार बार मैं तुहानू यही क्वेश्चन है कि जिहड़ा दाब हुंदा जी, जिहड़ा दबाव हुंदा वह की हुंदा जी, बल बटा खेत्रफल। जे हुण तुहाडी नी जिहड़ी है वह मतलब चौड़ी होएगी है ना, तो जिहड़ा प्रैशर है वह घट हो जाएगा, इहदा मतलब नी चौड़ी खेत्रफल वध हो गया, इहदा मतलब जिहड़ा दीवार के आधार पर लग रहे दाब नू घट करन लई। ठीक है जी डियर स्टूडेंट, ठीक है, टू डिक्रीज द प्रैशर ऑन द बेस ऑफ द वॉल। 18th क्वेश्चन है जी, हेठ दित्तिया विच संपर्क बल ते असंपर्क बल की सही वंड करो। चूज द करैक्ट क्लासीफिकेशन ऑफ कॉन्टैक्ट एंड नॉन कॉन्टैक्ट फोर्सिज फ्रॉम द फॉलोइंग। बेटा जी संपर्क बल ते असंपर्क बल नू जानन तो पहले जा क्लासीफाई करन तो पहले मैनू एक गल तुहानू जिहड़ा है वह पता होनी चाहीदी है कि हुंदियां की है कॉन्टैक्ट फोर्स ते नॉन कॉन्टैक्ट फोर्स। बेटा जी संपर्क बल की है, जिहड़े आपस च जदों लगन ते टच होए है ना, ते नॉन कॉन्टैक्ट फोर्सिस है ना, जिदा कि पेशी बल हो जाता है ना तुहाडा, इहदे विच काफ़ी फोर्सिस आ जांदियां है। तो नॉन कॉन्टैक्ट फोर्स की आ जाता है? नॉन कॉन्टैक्ट फोर्स चुंबकी बल आ जाती है, तुहाडी जी इलैक्ट्रोस्टैटिक फोर्स आ जाती है, ग्रैविटेशनल फोर्स आ जाती है। इहदा मतलब चुंबकी बल ते रगड़ बल संपर्क बल नहीं जी, ठीक है। चुंबकी बल जिहड़ा है वह साडा नॉन कॉन्टैक्ट फोर्स हुंदी ना, ते पेशी बल गुरतवी बल स्थिर बल नहीं जी, इहदा मतलब पहली ऑप्शन नहीं सही। गुरतवी बल स्थिर बल बिजली बल रगड़ बल नहीं जी, ये भी ऑप्शन नहीं सही। पेशी बल रगड़ बल केड़ियां हुंदियां जी? संपर्क बल ते असंपर्क की हुंदियां चुप, मैं हुणे बोलियां जी चुंबकी गुरतवी स्थिरी स्थिर बिजली बल, इहदा मतलब साडी सी ऑप्शन सही है। मस्कूलर फोर्स रेफ्रिक्शनल फोर्स, ते इधर की होगी जी मैगनैटिक फोर्स ग्रेविटेशनल फोर्स ते इलैक्ट्रोस्टैटिक फोर्स, ठीक है। अच्छा जी 19th क्वेश्चन देखिए, पानी दे भरे ग्लास उत्ते कार्ड नू दबाउंदे होए उल्टा करन दे हाथ हटाउण उपरोत वी कार्ड हेठां नहीं दिखदा, इदां दी आपां किरिया करदे हां ना जी, किरिया बड़ी इंपॉर्टेंट है। एज शोन इन द डायग्राम कार्डबोर्ड प्लेस्ड ओवर द टॉप ऑफ द ग्लास फिल्ड विद द वॉटर व्हेन प्रेस्ड एंड इनवर्टेड डज नॉट फॉल, कि पानी जो मतलब वॉटर फॉल नहीं हुंदा। कुछ एरो जे तुहानूं इन्हां ने ना बना दिता, ये तुहानूं हिंट दे दिता जी। ग्लास कार्ड नू खिंच के रखता है, ग्लास अट्रैक्ट्स द कार्डबोर्ड, पानी कार्ड नू खिंच के रखता है, वाटर अट्रैक्ट्स द कार्डबोर्ड। ग्लास अते पानी दोवें कार्ड नू खिंच के रखते हैं, ग्लास एंड वाटर बोथ अट्रैक्ट्स द कार्डबोर्ड। कार्ड की सतह उत्ते लग रहा वायुमंडली दाब उसनू डिगन नहीं दिंदा, द एटमोसफेरिक प्रैशर फ्रॉम बिलो इन द अपवर्ड डायरेक्शन एक्ट ऑन द कार्डबोर्ड। बेटा आ जिहड़े तुहानू एरो देते ना, इन्होंने पॉजिटिव थिंग देती, इन्होंने पॉजिटिव थिंग की देती, इन्होंने एरो देते जी। एक तो यह पता लगता जिहड़ा एरो है ना वह की हुंदा जी, एटमोसफेरिक प्रैशर जिहड़ा लगता पिया है तुहानू है ना, इहदा मतलब कार्ड की सतह उत्ते लग रहा वायुमंडली दाब उसनू डिगन नहीं दिंदा, द एटमोसफेरिक प्रैशर फ्रॉम द बिलो इन द अपवर्ड डायरेक्शन एक्ट ऑन द कार्डबोर्ड। 20th क्वेश्चन है, पानी की सप्लाई वाले पाइपां दे लीक करते हुए जोड़ा विचों पानी बाहर क्यों निकलता है? Why water comes out of the pipes used for the water supply through the leakage joint? जो कितने लीक हो जाए जिदा पाइप चो तो पानी बाहर निकल जाता है, क्यों बाहर निकलता है? पानी हमेशा बाहर निकलना चाहता है, बिकॉज वॉटर ऑलवेज टेंड टू फ्लो आउट, पानी नू बाहर वहना, इट इज़ ईजी टू वॉटर टू फ्लो आउट, पानी द्वारा पाइप दियाँ दीवारा ते लगाए गए दाब कारण, बिकॉज ऑफ प्रेशर एग्जर्टेड बाय वॉटर ऑन द वॉल्स ऑफ पाइप ऑल ऑफ अबव। बेटा जी क्योंकि पानी द्वारा पाइप दियाँ दीवारा ते लगाए गए दाब कारण, बिकॉज ऑफ प्रेशर एग्जर्टेड बाय वॉल्स वॉटर ऑन द वॉल्स ऑफ द पाइप। इस तरह जिहड़े 20 क्वेश्चन सी तुहानू पास दे पेपर दे विच सीगे ते ओह आपां तुहाडे नाल डिस्कस कर ले आ। तो बेटा उम्मीद करते हैं कि तुसी भी साडी हैल्प करोगे, लैसनस नू डिटेल च पढ़ोगे, जिन्ना तक तुसी मतलब लैसन नू डिटेल च नहीं पढ़िया है ना, ठीक है, तो उन्ना चक तुसी मतलब है जिहड़ा क्लीयर कट चीज़ां नू नहीं तुसी मतलब समझ पाओगे। टिल दैन गुड बाय, तैयारी करो पास की, तो गिव अस वेरी गुड रिजल्ट्स।